ਅੱਜ ਮੇਰੀ ਮੰਮੀ ਦਾ ਬਰਥਡੇ ਹੈ ਤੇ ਮੈਂ ਆਪਣੀ ਮੰਮੀ ਲਈ 5 ਸਟਾਰ ਹੋਟਲ ਦੀ ਬੁਕਿੰਗ ਕੀਤੀ ਹੈ। ਕਦੇ ਗਏ ਹੀ ਨਹੀਂ ਅਸੀਂ 5 ਸਟਾਰ, ਕਿਉਂਕਿ ਹਾਲਾਤ ਹੀ ਇੱਦਾਂ ਦੇ ਸੀਗੇ। ਕਿਤੇ ਵੀ ਘੁੰਮਣ ਜਾਓ ਨਾ ਘਰਦਿਆਂ ਦੇ ਨਾਲ, ਕੋਈ ਵਧੀਆ ਜਿਹਾ ਹੋਟਲ ਆਪ ਜਾਵੇ ਉਹਦੇ ਫਟਾਫਟ ਮੂਹਰਿਓ ਨਿਕਲ ਜੂਗੇ ਰੇਸ ਦੇ ਕੇ ਕਿ ਅੱਗੇ ਦੇਖਦੇ ਆ। ਅੱਗੇ ਦੇਖਦੇ ਦੇਖਦੇ ਇੰਨੀ ਅੱਗੇ ਪਹੁੰਚ ਗਏ ਆ ਕਿ ਹੁਣ ਤਾਂ ਬਸ ਮਰ ਕੇ ਉੱਪਰ ਜਾ ਕੇ ਦੇਖਾਂਗੇ 5 ਸਟਾਰ। ਇੰਨੇ ਸਾਲਾਂ 'ਚ ਮੈਨੂੰ ਇੰਨਾ ਗਰੀਬੀ ਦਾ ਕੋਰਸ ਕਰਾ ਦਿੱਤਾ ਹੈ ਨਾ ਕਿ ਹੁਣ ਮੈਂ ਕਿਸੇ ਵੀ ਹੋਟਲ ਜਾਂਦਾ, ਮੈਂ ਸਭ ਤੋਂ ਪਹਿਲਾਂ ਕਹਿੰਦਾ ਥੋੜ੍ਹਾ ਕੰਮ ਕਰੋ। ਅਗਲਾ ਭਾਵੇਂ 1 ਰੁਪਿਆ ਵੀ ਕਵੇ ਤਾਂ ਮੈਂ ਆਹੀ ਕਹਿੰਦਾ ਥੋੜ੍ਹਾ ਕੰਮ ਕਰੋ। ਕੱਲ੍ਹ ਰਾਤ ਮੈਂ ਇਹਨਾਂ ਨੂੰ ਦੱਸਿਆ ਕਿ ਅਸੀਂ 5 ਸਟਾਰ ਜਾ ਰਹੇ, ਮੈਂ ਤੁਹਾਨੂੰ ਕੱਲ੍ਹ ਰਾਤ ਦੀਆਂ ਥੋੜ੍ਹੀ ਵੀਡੀਓ ਦਿਖਾਉਂਦਾ ਹਾਂ। ਸਵੇਰੇ ਬ੍ਰੈਡ ਆਮਲੇਟ ਮੈਂ ਖਾ ਲੈਣਾ। ਤੂੰ ਖਾ ਲੈ, ਮੈਂ ਤਾਂ ਖਾਣਾ ਨਹੀਂ। ਭਿੰਡੀ ਨਾਲ ਪਰੌਂਠੀ ਬਣਾ ਦੂੰਗੀ। ਭਿੰਡੀ ਬਣਾਉਂਦੇ ਸਵੇਰੇ? ਭਿੰਡੀ ਬਣਾਉਣੀ ਹੈ ਸਵੇਰੇ। ਬਸ ਪਿਆਜ਼ ਜਲਿਆ ਹੋਵੇ ਪੂਰਾ। ਭਿੰਡੀ ਨਾਲ ਇੱਕ ਤੂੰ ਪਰੌਂਠੀ ਖਾ ਲਈ, ਇੱਕ ਡੈਡੀ ਕਿਵੇਂ, 3 ਪਰੌਂਠੀਆਂ ਬਹੁਤ। ਮੈਂ ਤਾਂ 2 ਖਾਊਂਗਾ। 5 ਸਟਾਰ 'ਚ ਜਾ ਕੇ ਕੀ ਖਾਣਾ ਫਿਰ ਤੁਸੀਂ? 5 ਸਟਾਰ 'ਚ ਘੰਟਾ ਖਾਣਾ ਮੈਂ, ਸਵੇਰ ਨੂੰ 2 ਖਾਣੀ, ਉਸ ਤੋਂ ਬਾਅਦ ਕੋਈ ਨਹੀਂ ਖਾਣਾ। ਵਾਈਟ ਲੈ ਲਓ, ਬਾਹਰ ਕੋਈ ਪੇਸਟਰੀ ਖਾ ਲਓ। ਮੈਂ ਚੱਕ ਕੇ ਤੇਰੇ ਮੂੰਹ ਤੇ ਮਾਰਨੀ ਆ। ਪਰ ਕਹਿ ਦੇ ਤੇ ਬਾ ਖਾ ਲ। 5 ਸਟਾਰ ਜਾ ਦੇ, ਮੈਂ ਆਪਣੀ ਖਾ ਲਈ, ਮੈਂ ਅੱਪਲ ਵੀ ਖਾ ਲਿਆ, ਮੈਂ ਬਟਣਾ ਨਹੀਂ, ਖਰਾਬ ਹੋ ਜਾਣੀ, ਮੈਂ ਪਟਣਾ ਨਹੀਂ। ਮੈਂ ਠੀਕ ਹੋ ਗਿਆ, ਅੱਧੇ ਘੰਟੇ ਜਾ, ਹੁਣ ਸੋ ਜਾ। 5 ਸਟਾਰ 'ਚ ਨਹੀਂ ਜਾਣਾ ਤੇ ਹੁਣ ਆਪਾਂ ਚੱਲੇ ਨੀਚੇ ਦੇਖਣ ਦੇ ਲਈ ਕਿ ਇਹਨਾਂ ਦੀ ਤਿਆਰੀ ਕਿੰਨੀ ਹੋ ਗਈ। ਇਹਨਾਂ ਨੇ ਜਾਣਾ ਹਰ ਜਗ੍ਹਾ ਹੁੰਦਾ ਹੈ, ਪਰ ਇਹਨਾਂ ਨੇ ਐਕਟਿੰਗ ਪਤਾ ਕੀ ਕਰਨੀ ਹੈ, ਇਹਦੀ ਕੀ ਲੋੜ ਸੀਗੀ? ਸਭ ਤੋਂ ਜ਼ਿਆਦਾ ਇਹਨਾਂ ਨੇ ਆਪਣੇ ਭੈਣਾਂ ਭਰਾਵਾਂ ਨੂੰ ਉੱਥੇ ਬਹਿ ਕੇ ਫੋਨ ਕਰਨੀਆਂ ਤੇ ਫੋਟੋਆਂ ਭੇਜਣੀਆਂ WhatsApp ਗਰੁੱਪਾਂ ਤੇ। ਹਾਂ ਕੀ ਹੋਇਆ? ਆਂਦਾ ਪਿਆ ਮਾਂ ਕੀ ਹੋਇਆ? Happy birthday to you, happy birthday। ਚੱਲ ਠੀਕ ਆ, ਬਸ ਚਾਹ ਦੇ ਵਾਲੇ ਦਾ ਤੂੰ ਆਇਆ ਤਾਂ ਬਿਲਕੁਲ ਸੁਣਦਾ ਪਾ ਚੇਰ ਬਣਾਉਂਦੀ ਚਾਹ। ਮੈਨੂੰ ਪਤਾ ਹੈ ਛੋਟੀ ਵਾਲੀ ਜੈਕ ਦੀ ਆ, ਵੱਡੀ ਸੈਂਡੀ ਦੀ ਆ, ਮੈਨੂੰ ਪਤਾ ਆ। ਅੱਛਾ ਸੈਂਡੀ ਦੀ ਕਿਹਦੀ ਆ, ਜੈਕੀ ਦੀ ਕਿਹਦੀ ਆ? ਜਦੋਂ ਕਿਤੇ ਜਾਣਾ ਹੋਵੇ ਉਦੋਂ ਡੈਡੀ ਕੰਮ ਛੇੜ ਕੇ ਬਹਿ ਦਿੰਦੇ ਆ। ਪਰ ਇਹ ਵਿੱਚ ਦਾਣੇ ਖਰਾਬ ਜਾਏ ਬਹੁਤ ਆ ਚਿੜੀਆਂ। ਮਤਲਬ ਆਪ ਇਤਨੇ ਸਾਰੇ ਸ਼ਹਿਰੋਂ ਸੇ ਹਮੇ ਦੇਖਤੇ ਹੈਂ, ਹਰ ਕਿਸੀ recharge your account and ਇਹਦਾ ਰੀਚਾਰਜ ਹੀ ਨਹੀਂ ਹੈਗਾ, ਰੀਚਾਰਜ ਹੀ ਨਹੀਂ ਹੈਗਾ ਡਿਸ਼ ਦਾ। ਭਿੰਡੀਆਂ, ਦਹੀਂ ਤੇ ਪਰੌਂਠੇ ਸਾਰੇ ਹਲਕਾ ਹਲਕਾ ਹੋ, ਹਲਕਾ ਹਲਕਾ ਚਾਹ ਦਾ। ਡੈਡੀ ਹੁਣ ਆ ਜਾ, ਬਰਥਡੇ ਤਾਂ ਕਹਿ ਦੋ। ਹਾਏ ਰੱਬਾ ਸੁਣਦੇ ਪਾ, ਸਾਡੇ ਹੈਪੀ ਬਰਥਡੇ ਰੋਜ਼ ਹੀ ਹੁੰਦੇ ਆ। ਅੱਛਾ ਤੇ ਇਹ ਡਰਾਮੇ ਜੇ ਮੈਨੂੰ ਚੰਗੇ ਲੱਗਦੇ। ਇਹਦਾ ਮੂਵੀ ਬਣਾਉਣਾ ਹੱਟ ਜਾ, ਪੰਗੇ ਲੈਣ ਤੈਨੂੰ ਬਤਾ ਦੇਣਾ। ਹਾਂ ਚਾਹ ਲਿਆ ਕਰ, ਮੈਂ ਨਜ਼ਰ ਕਰਦਾ। ਹੈਪੀ ਬਰਥਡੇ ਤਾਂ ਕਹੋ ਪਹਿਲਾਂ। ਹੈਪੀ ਬਰਥਡੇ ਉਹਦੇ ਅੱਖਾਂ 'ਚ ਦੇਖ ਕੇ ਕਹੋ, ਅੱਖਾਂ 'ਚ ਪਿਆਰ ਰੱਖੋ ਥੋੜਾ ਜਿਹਾ। ਪਿਆਰ ਪਿਆਰ ਤੁਹਾਡੇ ਹੁੰਦੇ ਨਹੀਂ, ਤੂੰ ਚੁੱਪ ਕਰਕੇ ਨਾ ਡੱਬਾ ਚੱਕ ਕੇ ਸਿੱਟ ਕੇ ਆਓ। ਇੱਕ ਬੈਗ ਆਪਣਾ ਟੌਮੀ ਵਾਲਾ ਨੀਚੇ ਰੱਖ ਦੇਣਾ, ਜਿਹਨੇ ਜੋ ਸਮਾਨ ਪਾਣਾ ਉੱਚੀ ਪਾ ਦਿਓ, ਕਿਉਂਕਿ ਇੰਨਾ ਤਾਂ ਕੁਛ ਹੈ ਨਹੀਂ, ਬ੍ਰਸ਼ ਬਰੁਸ਼ ਜੋ ਵੀ ਹੈ। ਠੀਕ ਹੈ ਮਾਂ, ਛੇਤੀ ਚੱਲ, ਟਾਈਮ ਨਹੀਂ ਹੈਗਾ। ਮੈਨੂੰ ਨਹੀਂ ਤੇਰੀ ਟੀ-ਸ਼ਰਟਾਂ ਚੰਗੀ ਲੱਗਦੀ। ਠੀਕ ਠੀਕ ਆ, ਮੁੰਡੇ ਇੱਦਾਂ ਦੀਆਂ ਮੰਨਦੇ। ਆਰਾਮ ਨਾਲ ਜਾਣਾ, ਇੰਨੀ ਕੋਈ ਗੱਲ ਹੀ ਨਹੀਂ ਹੈ। 2 ਘੰਟੇ ਦਾ ਰਸਤਾ ਜੇ, 1 ਵਜੇ ਨੂੰ ਬਿੰਡ ਲਾ ਲਾ ਬੜਾ ਬੜਾ ਯਾਰ, ਜੋ ਜੋ ਸਾਡੇ ਕੰਨ ਖਾ ਲੈ। ਥੰਬਸ ਅਪ ਤਾਂ ਨਹੀਂ ਪੀਣਾ? ਨਹੀਂ ਕੀਪ ਲੈਫਟ ਕਹਿੰਦੀ ਆ, ਤੇ ਟਰਨ ਲੈਫਟ ਥੋੜੀ ਕੀ ਆ, ਹੋਟਲ ਇੱਥੇ ਹੋਣਾ ਮੇਨ ਹਾਈਵੇ ਤੇ, ਤਾਂ ਹੀ ਮੈਂ ਕਹਿੰਦਾ ਉਹਨਾਂ ਦੀ ਆਵਾਜ਼ ਬੰਦ ਕਰ ਦੇ। ਅਗਰ ਡੈਸਟੀਨੇਸ਼ਨ ਇਜ਼ ਔਨ ਦ ਲੈਫਟ, ਥੈਂਕ ਯੂ। ਉਹ 3 ਜਣੇ ਦਾ ਕੀਤਾ ਹੋਇਆ, ਉਹਨੂੰ ਪੁੱਛ ਲੈਂਦੇ ਸ਼ਹਿਰ ਦੇ।
ਸੋ ਜਾ ਹੁਣ ਤੁਸੀਂ ਕੀ ਕੋਈ ਚਾਹ ਚੂਦਾ ਹੈਗਾ ਯਾਰ ਮਿੰਟ ਨਹੀਂ ਟੀ ਵਗੈਰਾ ਤਾਂ ਪੁੱਛਣਾ ਤਾਂ ਸੀ ਪਰ ਟੀ ਵਗੈਰਾ ਤਾਂ ਹੋਊਗੀ ਵਿੱਚ ਪੁੱਛਦਾ ਹੈ ਹੁਣ ਜਾ ਕੇ ਸਾਰਾ ਪੁੱਛ ਪੁੱਛ ਕੇ ਕਿ ਜਿੱਦਾਂ ਹੁਣ ਅਸੀਂ ਆਏ ਆ ਲੰਚ ਟੀ ਸਾਰਾ ਕੁਝ ਪੁੱਛੋ ਤੁਸੀਂ ਸੋ ਰੋਟੀ ਸੱਚ ਰੋਟੀ 150 ਨਾਨ 150 ਦਾ ਆ ਰੋਟੀ 100 ਉਹਦੀ ਨਾ ਰੱਖੋ ਮੈਨੂੰ ਸਾਰਾ ਤੁਹਾਨੂੰ ਬਫੇ ਮਿਲ ਜਾਣਾ ਆ ਹੋ ਨਾ ਤਾਂ ਚੱਲ ਡੋਸਾ ਹੈਗਾ ਆਪਾਂ ਬਸ ਚਾਹ ਆਰਡਰ ਕਰਦੇ ਨੇ ਸਾਡੀ ਚਾਹ ਅਗਰ ਪਾਲੀ ਨਹੀਂ ਮਤਲਬ ਵਿੱਚ ਉਹ ਵੀ ਪਾਣੇ ਤੇ ਬਾਅਦ ਤੂੰ ਹੁਣੀ ਪੀਣੀ ਆ ਮੈਂ ਇਹ ਪੀ ਲੈਣੀ ਮੈਨੂੰ ਹੁਣ ਮੇਰਾ ਟਾਈਮ ਇਹਨੂੰ ਪੀ ਲੈ ਤੇ ਕਿੰਨਾ ਪਤਲੀ ਜੀ ਪੀਣੀ ਕਿ ਦੁੱਧ ਪੀਣਾ ਇੱਕ ਦੁੱਧ ਦਾ ਇੱਕ ਚੱਕੀ ਦਾ ਪਰ ਪਾਣੀ ਵਿੱਚ ਦਾ ਸੀ ਅਸੂ ਨੇ ਏਸੀ ਤੇਜ਼ ਕਰ ਦਿੱਤਾ ਮਾਰੀ ਬਕਵਾਸ ਨਾ ਕਰ ਏਸੀ ਮਤ ਤੇਜ਼ ਹੈ ਚੱਕੀ ਉਹ ਤੇਜ਼ ਪਤਾ ਨਹੀਂ ਮੈਨੂੰ ਤਾਂ ਲੱਗਦੀ ਆ ਤੈਨੂੰ ਗਰਮੀ ਤੈਨੂੰ ਗਰਮੀ ਲੱਗਦੀ ਪਈ ਆ ਜਿੱਦਾਂ ਗੰਦੀ ਲੱਗਦੀ ਸੀ ਸੀ कार्ड कड लिया एसी भी बंद हो जाना इन्हें बेवकूफ निकले ना एक अद्धा भुजिए भाजिए पैकेट ले आंदे गड्डी च पैग ला मैं तो पागल कदों पता लगा डैडी ग्राउंड फ्लोर दे नाल ही तो मॉल में कुछ खान भी ले आना है चिप्स चुप्स भुजिए भाजी इदा दे ऑन दे दे आओ कमरे च ले आओ हां पर आवा चिप्स ना ले मैं तेरी मैं सर बाबा पता सतो रात दी रोटी नहीं खाओनी जे ज्यादा पैकेट दे नाल कुछ पैकेट पकड़ा लो नु आलू भुजिए दा पैकेट थोड़े दो ग लेई छोड़ नहीं भुजिए ना ले भुजिए ना रोटी नहीं खाओ तू तू खाना पैकेटा दे खा तू फिर दा ले आई मैं नहीं पास में पता की नहीं एक हल्का जो सैंडविच होता 20 रुपए वाला ਉਹਨਾਂ ਦਾ ਢਿੱਡ ਭਰ ਜਾਣਾ ਪਰ ਮੈਂ ਚਿਪਸ ਨਹੀਂ ਖਾ। ਸਭ ਤੋਂ ਪਹਿਲਾਂ ਮੈਂ ਸਵਿਮਿੰਗ ਪੂਲ ਤੇ ਜਾਣਾ ਤਾਂ ਦੇਖਣਾ ਹੈ ਕਿ ਕਮਰੇ 'ਚੋਂ ਤੌਲੀਆ ਬਣ ਕੇ ਉੱਥੇ ਤੱਕ ਜਾਈਏ ਕੱਛਾ ਪਾ ਕੇ ਜਾਈਏ ਕਿ ਉੱਥੇ ਜਾ ਕੇ ਤੌਲੀਆ ਬੰਨੀ। ਮੈਂ ਬਾਹਰ ਨਿਕਲਿਆ ਪਾਣੀ ਦੀ ਬੋਤਲ ਲੈਣ ਕਿਉਂਕਿ ਪਾਣੀ ਦੀ ਬੋਤਲ ਅੰਦਰ ਇੱਕ 400 ਰੁਪਏ ਦੀ ਹੈ। ਸਾਡਾ ਡਿਨਰ ਤਾਂ ਇਨਕਲੂਡਡ ਹੈ ਪਰ ਡਿਨਰ ਤੱਕ ਪਹੁੰਚਦੇ ਪਹੁੰਚਦੇ ਅਸੀਂ ਮਰ ਜਾਣਾ ਕਿਉਂਕਿ ਡਿਨਰ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਕੁਝ ਖਾਣ ਨੂੰ ਨਹੀਂ ਦੇਣਾ। 5 ਸਟਾਰ ਤੋਂ ਨਿਕਲ ਕੇ ਇੱਥੇ ਮੈਂ ਡਬਲ ਲੇਨ ਸੜਕ ਕ੍ਰਾਸ ਕਰਨ ਲੱਗਾ ਆ ਤਾਂ ਕਿ ਪਾਣੀ ਦੀ ਬੋਤਲ ਮਿਲ ਜਾਵੇ ਔਰ ਇੱਕ ਛੋਟੀ ਥੰਬਸ ਅਪ ਜਾਂ ਲਿਮਕਾ ਦੇ ਦਿਓ ਛੋਟੀ ਲਿਮਕਾ ਤੇ ਇੱਕ ਆਲੂ ਭੁਜੀ ਆ। ਘਰ ਦੇ ਸੋ ਗਏ ਆ ਆਪਾਂ ਸਵਿਮਿੰਗ ਪੂਲ ਚ ਨਹਾਈਏ। ਸਵਿਮਿੰਗ ਪੂਲ ਦੇ ਨੇੜੇ ਲੇਟ ਗਿਆ ਤੇ ਮੇਰੇ ਘਰ ਦੇ ਤਾਂ ਆਰਾਮ ਨਾਲ ਸੁੱਤੇ ਪਏ ਉਹ ਤਾਂ ਜਿੱਥੇ ਵੀ ਚਲ ਜਾਣ ਸੌਣ ਜਾਂਦੇ ਤੇ ਖਾਣ ਜਾਂਦੇ। ਮੈਂ ਨਾ ਉੱਠਾਂਦਾ ਤੁਸੀਂ ਰਾਤ ਨੂੰ ਵੀ ਉੱਠਦੇ ਨਾ ਮੈਂ ਜੀ ਉੱਤੇ ਸੁਣ ਤਾਂ ਉਹ ਨੂੰ ਬੰਦਾ ਸਾਰਾ ਵਿਊ ਦੇਖੋ ਆਲੇ ਦੇ ਪੂਰੇ ਚੰਡੀਗੜ੍ਹ ਦਾ ਮੈਂ ਚਾਹ ਆਰਡਰ ਕਰਦਾ ਤੁਸੀਂ ਉੱਧਰ ਲੇਟ ਜਾਓ ਨਾਲ ਵਾਲੇ ਤਾਂ ਲੇਟਣਾ ਤੇ ਮੈਂ ਕਿਹੜਾ ਲੇਟਣਾ ਇੱਥੇ ਤਾਂ ਕੋਈ ਲੇਟੀ ਤਾਂ ਹੁੰਦਾ ਹੈ ਇੱਦਾਂ ਹੀ ਆ ਇੱਦਾਂ ਚਾਹ ਸ਼ੁਰੂ ਕਰਦੇ ਇੱਕ ਚੀਜ਼ ਤਾਂ ਫ੍ਰੀ ਦੇ ਦਿੱਤੀ ਨਾ थैंक यू फॉर लॉयल्टी मतलब इतने साडे कस्टमर बनने लिए थैंक यू। अच्छा मैं कहता हूं बड़ी कदा देखता झूठ सारा के चलो नहीं नाल बैठो वीडियो चेक की है इधर ही बसियो। हैप्पी बर्थडे डैडी गाओ ऐंदा प्यार ना खिलाओ थोड़ा ए प्यार होता कुछ वाला ਕਿੱਦਾਂ ਦਾ ਹੈ ਵੈਰੀ ਗੁੱਡ ਸਵਾਦ ਹੈ ਸਟ੍ਰੋਬੇਰੀ ਟੇਸਟ ਵੀ ਆਂਦਾ ਚੱਲ ਤੇਰਾ ਤਾਂ ਵੀ ਮੈਨੂੰ ਤਾਂ ਆ ਵੀ ਚੀਜ਼ ਬਹੁਤ ਵਧੀਆ ਲੱਗੀ ਉਹ ਦੇਖ ਸਿਟੀ ਵਿਊ ਕੱਢੋ ਪੈਗ ਫੇ ਪੂਜੀਆ ਖਾ ਖਾ ਕੇ ਨਾ ਢਿੱਡ ਭਰ ਲਿਓ ਆ ਲੋਕਰ ਵੀ ਦਿੱਤਾ ਹੋਇਆ ਇੱਕ ਆ ਦੇਖ ਚੱਪਲਾਂ ਖੁਸ਼ੀਆਂ ਦੀ गोलगप्पे पाड़ दे जाके बस ठीक
मच्छी चिकन की सोचते मैं खाऊं किधर है मैं जमाई छोटा जो पिज़्ज़ा तड़के ये पहला सैलड लेना भी रोटी देना एक वाइट लो एक के पर लो मैं लेनी एक ले खा के तो देखो मैं नहीं आप खाना कुछ भी नहीं मैं ले ले एक एक मैं ले एक उसे कमाना नहीं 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 बैठ डाउन नहीं ना चलने पूरी खाऊंगा तू की खाऊंगी फिर एक ही कुछ खा लेना छोला पूरी ਪਹਿਲਾਂ ਹੁਣ ਤਾਂ ਹਜਮ ਕਰ ਲਈਏ ਮੈਨੂੰ ਇਦਾਂ ਨਹੀਂ ਲੱਗਦਾ ਜਿੱਦਾਂ ਇਸੀ ਚਾਉਂਦਾ ਬੜੀ ਬਕਵਾਸ ਨਾ ਕਰ ਬਾਲਾ ਜੇ ਇਸੀ ਨਾ ਚੱਲਦਾ ਹੁੰਦਾ ਨਾ ਤੂੰ ਗਰਮੀ ਦਾ ਮਰ ਜਾਣਾ ਸੀਗਾ ਇੱਥੇ ਅੱਛਾ ਇਸੀ ਚੱਲਦਾ ਵੀ ਪੰਖਾ ਨਹੀਂ ਹੈਗਾ ਨਾ ਜੇ ਪੰਖਾ ਹੁੰਦਾ ਤੈਨੂੰ ਹਵਾ ਆਉਂਦੀ ਰਹਿੰਦੀ ਉਹਦੀ ਤਾਂ ਦੱਤੇ ਆ ਅੱਛਾ ਪੰਖਾ ਵੀ ਤਾਂ ਚਾਹੀਦਾ ਹੀ ਆ ਫੇ ਇਹ ਵੱਡੇ ਹੋਟਲ ਇਹਨਾਂ ਚ ਇਸੀ ਲੱਗਾ ਹੁੰਦਾ ਪੰਖੇ ਨਹੀਂ ਪੰਖਾ ਅੱਜ ਕੱਲ ਜਲੂਸ ਆ ਮੈਂ ਤਾਂ ਡੈਡੀ ਨੂੰ ਵੀ ਕਿਹਾ ਪੰਖਾ ਨਾ ਲਵਾਓ ਸਾਡੇ ਪੱਖੇ ਉੱਤਾ ਤਾਂ ਨਹੀਂ ਬਹੁਤ ਵਧੀਆ ਲੱਗਦਾ ਨਹੀਂ ਸੀ ਦੇਖਦਾ ਸ਼ਾਇਦ ਬੰਦ ਹੀ ਹੋਵੇ ਭਰਾਵਾ ਚੁੱਪ ਕਰ ਹੁਣ ਤਾਂ ਨਹੀਂ ਬੰਦ ਕਰਦੇ ਹੈ ਉਹ ਕੀ ਖਾਂਦੇ ਪਏ ਆ ਹਾਏ ਸਿੱਧੇ ਪਾਲ ਬੰਦ ਕਰਦੇ ਮੈਂ ਤੁਹਾਨੂੰ ਦੱਸਾਂ ਸੱਤ ਰਾਤ ਨੂੰ ਵੀ ਉਦਾਂ ਦੇ ਸੁਪਨੇ ਆਣੇ ਚੇ ਗਾਸ਼ ਆ ਆਹੋ ਤਾਂ ਵਿੱਚ ਨਹੀਂ ਕਿ ਜੇ ਕੋਲ ਦੇ ਸਕਦੇ ਆ ਨਾਲ ਇੱਦਾਂ ਹੀ ਲੈ ਲਈਏ ਇੱਕ ਸ਼ੇਵਿੰਗ ਕਰੀਮ ਦੀ ਹੈਗੀ ਆ ਬੰਦ ਕਰ ਇਹਨਾਂ ਪਰ ਪਰ ਚੰਡੀ ਕਰ ਸੁੱਤੇ ਹੋ ਦੇਖ ਲਓ ਉਦਾਂ ਨਾ ਕਿੱਥੇ ਸੁੱਤੇ ਆ ਗਿਆ डस्टबिन टंग दे नट जी वाला लेके जो मर्जी करी चलो कान च फेरू है जो मर्जी होने कान च फेर लो मम्मी नु ठंडा दो सौ वाली पीनी है रात में दो सौ वाली ना पियो गलती ना भी जो प्यास लगी भी उन्होंने हाथ ना लाइ गयो तीन सौ रुपये की एक बात पाँच सौ की मैं पीऊंगा तो सौ पीऊंगा यार पता नहीं सर नीवे जे की वहां बैठा इधर सोना फिरते मैं बाहर चल चल दस किन्ना खोल ना थोड़ा फोन है ओ भरावा रह दे कानो दिमाग खराब है हां तो मैं नेरे च नींद वधिया आंदी है नहीं ये तेरी बेसमेंट बंकर बन गया सच्ची कवर मैं नहीं घबरा कर दूंगी चल खोलता अच्छा बंद कर ली देखी लाइट गुड नाइट तक कह दो गुड नाइट डैडी गुड नाइट गुड नाइट गुड मॉर्निंग दे अपना दुकान नु नहीं दिखाना चाहती कुछ भी मैं कि सुखी हां कि दुखी मेरे दिमाग दी नाड़ा इतनी वीक हो चुकी है यार तू समझ नहीं सकता कि मेनू कोई भी गल है ना इन्नी कि भी जब नहीं चंगी लगती वो मेरे सारी रात इदा टेंशन मार के दिमाग घूम दी हूँ मेरी है ना कि नहीं लगती किधर है मिठा भाई कीरली बार व्यू देख लो शहर का
ਬਾਏ।